ਉੱਚਾ ਲੰਬਾ ਗੱਭਰੂ ਤੇ ਉਹਦੀ ਉੱਚੀ ਲੰਬੀ ਹੇਕ ਸਾਹਮਣੀ ਮਾਏ ਪੂਣੀਆਂ ਤੇ ਮੈਨੂੰ ਮੁੰਡਾ ਲੈਣ ਦੇ ਵੇਖ ਅੱਜ ਤੁਹਾਨੂੰ ਮੁੰਡਾ ਦੈਨਿਕ ਸਵੇਰਾ ਤੇ ਨਵੀਂ ਲੁੱਕ ਜਿਹੇ ਵਿੱਚ ਦਿਖਾਉਣਾ ਹੈ ਕੇਐਸ ਮੱਖਣ ਬਾਈ ਮੇਰੇ ਨਾਲ ਹੈ ਮੱਖਣ ਬਾਈ ਸਵਾਗਤ ਹੈ ਸਤਿ ਸ਼੍ਰੀ ਅਕਾਲ ਜੀ ਹਾਂਜੀ ਸਤਿ ਸ਼੍ਰੀ ਅਕਾਲ ਜੀ ਦੈਨਿਕ ਸਵੇਰਾ ਦੇ ਸਾਰੇ ਹੀ ਦਰਸ਼ਕਾਂ ਨੂੰ ਕੇਐਸ ਮੱਖਣ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੁਹਾਨੂੰ ਵੀ ਵੀਰਾ ਜੀ ਸਤਿ ਸ਼੍ਰੀ ਅਕਾਲ ਭਾਜੀ ਕਿੱਦਾਂ ਨਵੀਂ ਲੁੱਕ ਦੇ ਵਿੱਚ ਪਸੰਦ ਕਰ ਰਹੀ ਹੈ ਆਡੀਅנס ਹਾਂਜੀ ਹਾਂਜੀ ਬਹੁਤ ਪਿਆਰ ਤੁਹਾਡੇ ਸਾਹਮਣੇ ਹੀ ਹੈ ਕਿੱਦਾਂ ਤੇ ਚਲੋ ਇਹ ਲੁੱਕ ਤਾਂ ਪੁਰਾਣੀ ਆ ਮੈਂ ਹੁਣ ਜਵਾਬ ਦੇਣਾ ਔਖਾ ਹੋ ਜਾਂਦਾ ਪਰ ਬਹੁਤ ਪਿਆਰ ਕਰ ਰਹੇ ਸਾਰੇ ਬਹੁਤ ਪਿਆਰ ਕਰ ਰਹੇ ਆ मैं उस दौर विच तां नहीं लेके जाना चाहुंदा क्योंकि बहुत कुछ घटनाक्रम वापरिया चलो जो कहिंदे रब दी रजा है जो कुछ वापर गया उहदे विच नहीं बंदा अगे वधे तां सारा कुछ ठीक रहिंदा बिल्कुल जी नवां गीत भी तुहाडा आ गया किदां दा रिस्पोंस आ उसलई तुसीं दस्सो जी महाराज तुहानूं ज्यादा पता नहीं लोक तां पसंद करदे हां थैंक यू वेरी मच इही वधिया वधिया जा रहा ते हुण मार्केट दे विच आउंदे रहोगे क्योंकि विच गैप काफी पै गया सी ना हां जी नहीं उह तां फिर आपां सारा कुछ छड्डी बैठे सीगे छड्ड दित्ता सी सारा कुछ ना सत साढ़े सात साल अठ साल ही ला लो तो हूँ मैं किया दोबारा स्टार्ट तो बहुत गुड रिस्पोंस मिल रहा तो फिर दो लैना सुना साढ़े दर्शकों सुना हाँ जी हाँ जी क्यों नहीं यही तो जॉब है एक महाराज ने यही लाई तो वह हो जिमलाई का दिल तिड़कों जट फेरिया त्यार खुती पौनू हो जट फेरिया त्यार खुती पौनी ਕਿੱਦਾਂ ਭਾਜੀ ਜੋ ਸਫ਼ਰ ਬੀਤ ਗਿਆ ਨੈਕਸਟ ਅਗਲੀ ਰਣਨੀਤੀ ਕੀ ਹੈ ਅਗਲੀ ਰਣਨੀਤੀ ਦੇ ਵਿੱਚ ਜਿੱਦਾਂ ਇਹ ਗੀਤ ਨੂੰ ਕਾਫੀ ਪਸੰਦ ਕਰ ਰਹੇ ਨੇ ਲੋਕ 2 ਮਿਲੀਅਨ ਤਾਂ ਸ਼ਾਇਦ ਕ੍ਰੋਸ ਕਰ ਗਿਆ ਹਾਂਜੀ ਹਾਂਜੀ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਲੋਕ ਜਿਹੜੇ ਤੁਹਾਡੇ ਸਰੋਤੇ ਨੇ ਆਸ ਕਰਨ ਕਿ ਬੈਕ ਟੂ ਬੈਕ ਗਾਣੇ ਜਿਹੜੇ ਨੇ ਆਉਂਦੇ ਰਹਿਣਗੇ ਪਰਸੈਂਟ ਬਹੁਤ ਮੈਂ ਇੰਗਲੈਂਡ ਜਾ ਰਿਹਾ ਉੱਥੇ ਵੀ ਮੇਰੇ 2 ਗੀਤ ਵੀਡੀਓ ਆਲਰੇਡੀ ਹੁਣ ਜਾ ਰਹੇ ਆ ਸਾਰਾ ਸਕੇਜੂਲ ਬਣ ਚੁੱਕਾ ਤੇ ਨਾਲੇ ਸ਼ੋਜ਼ ਵੀ ਚੱਲ ਰਹੇ ਆ वैडिंग रिसेप्शन दोबारा बुकिंग हो गई शुरू देखते हैं गुरु महाराज हुण आपे झोलियां भरूगा खाली हुई सीगियां जिंदाबाद हो जाना काम लाइव शो वगैरह फिर स्टार्ट करो हाँ जी हाँ जी लाइव शो की गल करदा लाइव शो की सानू बहुत इनक्वायरी आ रही है मैं तो तुहानू गल दसी है ना खाली झोली हुई गुरु महाराज हुणे आपे भर रहा तो इंग्लैंड दे विच हैगे हुण इत्थे मैं इत्थे भी काफ़ी कॉल्स आईया बट मैं पहला जिथे जैस की आ हूँ नबेड़ के फिर इधर आवेंगे दिसंबर जनवरी फरवरी इतें ही थोड़े दर्शन करते रहेंगे महाराज परमात्मा करे तंदुरुस्तियां बख्शे तुम इस तरह हसते खेड रहे हो बाकी जो आप चर्चा करते हैं तो मक्खण भाजी किसानी अंदोलन नहीं भुलाया जा सकता हाजरी लगवाए उत्थे 100% मैं पहला तो कैनेडा तो जो स्टार्ट होया तो उदो ही मैं उत्थे अपने जिदा देखो आर्टिस्ट का जिहड़ा फर्ज आ वो अपने गीतां राही योगदान पा दिंदा कोई किसी तरह तो सो मेरे वालों मैं 3 गीत किए किसानी अंदोलन ने जो स्टार्ट होया सी ते हुण भी मेरे पिंड छिंझ सी मेरे पिंड गिद्धे सीगे वो साढ़े जो बड़े पुराने चल रहे आ ते मेरे पिंड हुण मेला सीगा बाबा शाह मस शिवगर जी का उत्थे भी असी किसान यूनियन वालियां नूं बुला के ते सारियां नूं उहनां दीआं जिहड़ियां स्पीचां सीगियां उत्थे कीतियां गईआं ते हुण लोक हाले कम्मकारां च बिजी आ झोने दी सीगी वाढ़ी चलती तो उस तो बाद लोग वेले होकर जाएंगे तो वो अपना मैसेज दे के गया तो असी सदा कैनेडा दे विच मैं सीगा उत्थे उत्थे भी जिस दिन तो शुरू होया अंदोलन उस तो दिन तो ही लोग नाल आ जी तो आपां भी नाल आ जी पंजाबी आ तो अंदोलन दे नाल आ जो भी उन्हां दा डिसीजन है उहदे नाल आ ते किसानी अंदोलन दे विच जिहड़ा गीत तुसीं गाया होया उहदीआं दो लाइनां जरूर सुणा नभाना कोई पंगा खड़ा हो जाए मैं बड़ा तत्ता जिहा गाता सीगा वैसे जिहड़ियां जथेबंदियां बहुत पीस पीसफुली कर रहे आ पर जिहड़ा पंजाब दा यूथ आ ते उहदे लई भी मैसेज सीगा ते बाकी मैं चलो हुण तुहानूं सी कहा तां मैं जरूर बोलूँगा जे समझे ना सानूं समझाउणे पैणे आ नहीं सुण दिलिए सानू फसलां दी थां ते बंब लाउणे पैणे आ नहीं सुण दिलिए साढ़े विचार कुछ इदां दे आ पर सानू चलना पैणा जिहड़े साढ़े उत्थे जथेबंदियां उत्थे पहुंचियां जो उहनां दा मैसेज आ उहनां दे रूल रेगूलेशन दे उहनां दे अनुकूल चलना पैणा पर इह इक शांति दा उह कहिंदे ने कि शांति नाल चलो इह जज्बाती गल सीगी कि साढ़े पंजाब नाल जदों कोई टेढ़ी अख नाल देखदा ते असीं उदां करना पर सानू सियाणे कह रहे आ वी पीसफुली पीसफुली
ਤੇ ਪੀਸਫੁਲੀ ਬਜ਼ੁਰਗ ਤਾਂ ਵੈਸੇ ਵੀ ਘਰਾਂ ਦੇ ਵਿੱਚ ਸਮਝਾਉਂਦੇ ਰਹੇ ਨੇ ਹਾਂਜੀ ਹਾਂਜੀ ਬਿਲਕੁਲ ਸਾਡੇ ਮਾਪੇ ਤਾਂ ਇਹੀ ਸਲਾਹ ਦਿੰਦੇ ਨੇ ਪੁੱਤ ਸ਼ਾਂਤ ਰਹਿਣਾ ਹਾਂਜੀ ਹਾਂਜੀ ਮੈਂ ਤਦੇ ਡਰਦਾ ਸੀ ਵੀ ਮੈਂ ਕਿਹਾ ਮੈਂ ਥੋੜਾ ਤੱਤਾ ਬੋਲ ਹੋਇਆ ਆ ਸੋ ਇਸ ਕਰਕੇ ਪਰ ਇਹ ਵੀ ਜ਼ਰੂਰੀ ਆ ਜੇ ਪਹਿਲੀ ਗੱਲ ਤਾਂ ਗੁਰੂ ਮਹਾਰਾਜ ਕਹਾਣੀ ਬੰਨੇ ਕੰਢੇ ਲਾਉਣ ਨਹੀਂ ਤਾਂ ਫਿਰ ਚਣੇ ਤਾਂ ਇਦਾਂ ਹੀ ਚਬਾਏ ਜਾਂਦੇ ਆ ਹਾਂਜੀ ਤੇ ਵੀਰੇ ਤੁਸੀਂ ਵਿਦੇਸ਼ਾਂ ਦੇ ਵਿੱਚ ਰਹਿੰਦੇ ਹੋ ਵਿਦੇਸ਼ਾਂ ਦੇ ਵਿੱਚ ਕਿਸਾਨੀ ਪ੍ਰਤੀ ਕਿਸਾਨੀ ਅੰਦੋਲਨ ਪ੍ਰਤੀ ਲੋਕਾਂ ਦੀ ਕੀ ਭਾਵਨਾ ਦੇਖੋ ਜੀ ਪੰਜਾਬ ਦਾ ਵੱਡਾ ਤਬਕਾ ਜਿਹੜਾ ਕਿਸਾਨੀ ਨਾਲ ਖੇਤੀਬਾੜੀ ਨਾਲ ਜੁੜਿਆ ਉੱਥੇ ਪਹੁੰਚਿਆ ਉੱਥੇ ਜੇ ਮੈਂ ਇੱਕ ਗੱਲ ਕਹਾਂ ਕਿ ਇਹ ਕੋਈ ਅਤਕਥਨੀ ਨਹੀਂ ਕਿ ਉੱਥੇ ਅੰਦੋਲਨ ਜਿਹੜਾ ਵੱਡੇ ਪੱਧਰ 'ਤੇ ਹੋ ਰਿਹਾ ਕਿਉਂਕਿ ਉਹ ਇਹ ਤਾਂ ਪੰਜਾਬ ਲਈ ਆਪਾਂ ਕਰ ਰਹੇ ਉਹ ਦੂਜੇ ਦੇਸ਼ਾਂ ਦੇ ਵਿੱਚ ਵੀ ਉਹਨਾਂ ਦੀ ਡੋਰ ਵੀ ਖੜਕਾ ਰਿਹਾ ਵੀ ਸਾਡੇ ਨਾਲ ਧੱਕਾ ਹੋ ਰਿਹਾ ਪੰਜਾਬ ਦੇ ਨਾਲ ਉਹ ਉੱਥੋਂ ਦਾ ਅੰਦੋਲਨ ਵਰਕ ਕਰੂਗਾ ਕਿਉਂਕਿ ਜਿਹੜਾ ਇੱਥੋਂ ਮੈਸੇਜ ਆ ਰਿਹਾ ਵੀ ਕੋਨੇ ਕੋਨੇ ਵਿੱਚ ਜਾ ਰਿਹਾ ਅੰਦੋਲਨ ਦੀ ਜਿਹੜੀ ਆਵਾਜ਼ ਆ ਉਹ ਇਹੀ ਜ਼ਰੀਆ ਅਮਰੀਕਾ ਕਨੇਡਾ ਇੰਗਲੈਂਡ ਆਸਟਰੀਆ ਆਸਟ੍ਰੇਲੀਆ ਨਿਊਜ਼ੀਲੈਂਡ ਜੋ ਜਿੰਨੀਆਂ ਵੀ ਫੋਰਨਰ ਕੰਟਰੀਆਂ ਉੱਥੇ ਸਾਰਿਆਂ ਨੇ ਇਕੱਲਾ ਕਨੇਡਾ ਨਹੀਂ ਸਾਰਿਆਂ ਨੇ ਹੀ ਜਿੱਥੇ ਪੰਜਾਬੀ ਬੈਠੇ ਸਾਰਿਆਂ ਨੇ ਪ੍ਰੋਟੈਸਟ ਕੀਤਾ ਦੱਬ ਕੇ ਕੀਤਾ ਔਰ ਵੱਡੇ ਪੱਧਰ ਬਾਕੀ ਤੁਸੀਂ ਸਮਝਦੇ ਵੀ ਐੱਨ ਆਰ ਐੱਸ ਦੀ ਇਸ ਅੰਦੋਲਨ ਨੂੰ ਬਹੁਤ ਬਿਗ ਸਪੋਰਟ ਆ ਕਿਉਂਕਿ ਉੱਥੇ ਸਾਰੇ ਪੰਜਾਬ ਦੇ ਜਿਹੜੇ ਜੱਟ ਜ਼ਿਮੀਂਦਾਰ ਜਾ ਕੇ ਬੈਠੇ ਭਾਵੇਂ ਉੱਥੇ ਬੈਠੇ ਉਹਨਾਂ ਦੀਆਂ ਜ਼ਮੀਨ ਜਾਇਦਾਦਾਂ ਇੱਥੇ ਆ ਅਤੇ ਉਹਨਾਂ ਦਾ ਅਖਲਾਕੀ ਫਰਜ਼ ਆ ਇਸ ਅੰਦੋਲਨ ਦੇ ਨਾਲ ਜੁੜਨਾ ਅਤੇ ਉਹ ਜੁੜੇ ਆ ਮੱਖਣ ਭਾਅ ਜੀ ਮੇਰਾ ਲਾਸਟ ਸਵਾਲ ਹੈ ਕੇ ਐੱਸ ਮੱਖਣ ਨੂੰ ਬਣਾਉਣ ਵਾਲਾ ਇੱਕ ਗਾਇਕ ਸੀਗਾ ਜਿਹਨੇ ਮਾਫ ਕਰਨਾ ਇੱਕ ਗੀਤ ਸੀਗਾ ਜਿਹਨੇ ਕੇ ਐੱਸ ਮੱਖਣ ਪੈਦਾ ਕੀਤਾ ਅੱਜ ਨਵੀਂ ਲੁੱਕ ਦੇ ਵਿੱਚ ਤੁਸੀਂ ਆਏ ਹੋ ਗਾਣਾ ਤੁਹਾਡਾ ਇਹ ਵੀ ਹਿੱਟ ਹੈ ਬਹੁਤ ਸਾਰੇ ਸਰੋਤੇ ਪਿਆਰ ਦੇ ਰਹੇ ਨੇ ਪਰ ਮੈਂ ਚਾਹਾਂਗਾ ਕਿ ਉਹਦੇ ਜਿਹੜੇ ਦੋ ਬੋਲ ਨੇ ਉਹ ਜ਼ਰੂਰ ਸੁਣ ਹੋ ਮਿੱਤਰਾਂ ਦੀ ਮੋਟਰ ਤੇ ਨਿਤ ਕੱਚ ਦੀ ਗਲਾਸੀ ਖੜਕੇ ਸ਼ਾਮ ਨੂੰ ਬੁਲਾਉਂਦੇ ਵੱਕਰੇ ਉਹ ਸ਼ਾਮ ਨੂੰ ਬੁਲਾਉਂਦੇ ਵੱਕਰੇ ਨਿਤ ਭੁੰਨਦੇ ਕਬੂਤਰ ਫੜ ਕੇ ਮਿੱਤਰਾਂ ਦੀ ਮੋਟਰ ਤੇ ਨਿਤ ਕੱਚ ਦੀ ਗਲਾਸੀ ਖੜਕੇ ਬਹੁਤ ਬਹੁਤ ਸ਼ੁਕਰੀਆ ਭਾਅ ਜੀ ਬਹੁਤ ਬਹੁਤ ਧੰਨਵਾਦ ਹਮੇਸ਼ਾ ਹੱਸਦੇ ਰਹੋ ਵੱਸਦੇ ਰਹੋ ਖੁਸ਼ੀਆਂ ਮਾਣਦੇ ਰਹੋ ਬਹੁਤ ਬਹੁਤ ਧੰਨਵਾਦ ਜੀ ਔਰ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਜਿੱਥੇ ਪੰਜਾਬ ਦੇ ਕਿਸਾਨ ਦੇਸ਼ ਦੇ ਕਿਸਾਨ ਦਿੱਲੀ ਦੀਆਂ ਬਰੂਹਾਂ 'ਤੇ ਬੈਠੇ ਨੇ ਉੱਥੇ ਕਲਾਕਾਰਾਂ ਦਾ ਵੱਡਾ ਯੋਗਦਾਨ ਹੈ ਕਲਾਕਾਰਾਂ ਨੇ ਯੂਥ ਨੂੰ ਆਪਣੇ ਨਾਲ ਜੋੜ ਕੇ ਰੱਖਿਆ ਵੱਖ ਵੱਖ ਗੀਤਾਂ ਦੇ ਰਾਹੀਂ ਆਪਣੇ ਜਿਹੜੇ ਗੀਤਕਾਰਾਂ ਦੇ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ ਯੂਥ ਨੂੰ ਕਿ ਅੰਦੋਲਨ ਦੇ ਵਿੱਚ ਜਾਓ ਤਾਂ ਜੋ ਜਿਹੜੇ ਦੇਸ਼ ਦੇ ਨਾਲ ਨਾਲ ਜਿਹੜੇ ਪੰਜਾਬ ਦੇ ਕਿਸਾਨ ਉੱਥੇ ਬੈਠੇ ਨੇ ਉਹਨਾਂ ਦੀਆਂ ਮੰਗਾਂ ਕੇਂਦਰ ਦੀ ਮੋਦੀ ਸਰਕਾਰ ਕੋਲ ਮਨਵਾਈਆਂ ਜਾਣ ਔਰ ਜਿੱਤ ਪ੍ਰਾਪਤ ਕਰਕੇ ਜਿਹੜਾ ਹੈ ਉਹ ਆਪਣੇ ਘਰਾਂ ਨੂੰ ਪਰਤਣ ਵੀਡੀਓ ਜਾਣ ਲਈ ਜਤਿਨ ਦੇ ਨਾਲ ਅਮਨ ਚੰਡ ਦੈਨਿਕ ਸਵੇਰਾ ਟੀਵੀ ਜਲੰਧਰ ਅਲੀਸ਼ਾ ਬੇਗਮ ਇੱਕ ਔਰਤ ਦਾ ਦੁੱਖ ਇੱਕ ਔਰਤ ਹੀ ਸਮਝ ਸਕਦੀ ਹੈ ਰੂਹਾਨੀ ਅਤੇ ਕਾਲੀ ਸ਼ਕਤੀਆਂ ਦੀ ਮਾਲਕਣ ਦੁਨੀਆ ਦਾ ਸਭ ਤੋਂ ਚਮਤਕਾਰੀ ਇਲਮ ਮੇਰੇ ਕੋਲ ਹੈ ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ ਕਾਲਾ ਇਲਮ ਕਰਨਾ ਅਤੇ ਤੋੜਨਾ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਪਰੇਸ਼ਾਨੀ ਜਿਵੇਂ ਲਵ ਮੈਰਿਜ ਪਤੀ ਪਤਨੀ 'ਚ ਝਗੜਾ ਸੌਤਨ ਦੁਸ਼ਮਣ ਤੋਂ ਛੁਟਕਾਰਾ ਤਲਾਕ ਕੇਸ ਬੁਰੇ ਸੁਪਨੇ ਵਿਦੇਸ਼ ਯਾਤਰਾ ਬੁਰੀ ਸੰਗਤ ਜਾਂ ਨਸ਼ਾ ਛੁਡਾਉਣਾ ਬਿਮਾਰੀ 'ਚ ਦਵਾ ਨਾ ਲੱਗਣਾ ਵਸ਼ੀਕਰਨ ਇੱਕ ਸੱਚਾਈ ਹੈ ਵਸ਼ੀਕਰਨ ਕਰਵਾਓ ਮਨ ਚਾਹਾ ਪਿਆਰ ਪਾਓ ਕੀ ਤੁਹਾਡੀ ਕਿਸਮਤ 'ਚ ਲੋਟਰੀ ਦਾ ਯੋਗ ਹੈ ਜਾਂ ਨਹੀਂ ਸੱਚਾਈ ਜਾਣੋ ਲੋਟਰੀ ਨੰਬਰ ਪਾਓ ਭਾਵੇਂ 649 ਹੋਵੇ ਜਾਂ ਲੋਟੋਮੈਕਸ 11 ਘੰਟੇ 'ਚ ਕਰਵਾਓ ਹਰ ਪਰੇਸ਼ਾਨੀ ਦਾ ਹੱਲ ਘਰ ਬੈਠੇ ਅਸ਼ਟਾਮ ਪੇਪਰ ਤੇ ਲਿਖ ਕੇ ਲਵੋ ਕੰਮ ਦੀ ਗਾਰੰਟੀ ਜਾਂ ਕਹਿਣੇ ਤੋਂ ਬਾਹਰ ਹੈ ਤੁਰੰਤ ਸੰਪਰਕ ਕਰੋ ਤੁਹਾਡੀ ਹਰ ਗੱਲ ਗੁਪਤ ਰੱਖੀ ਜਾਵੇਗੀ ਅਲੀਸ਼ਾ ਬੇਗਮ ਵਰਲਡ ਫੇਮਸ ਬਾਬਾ ਸਲੀਮ ਖਾਨ 21 ਵਾਰ ਗੋਲਡ ਮੈਡਲਿਸਟ ਸਾਰੀਆਂ ਥਾਵਾਂ ਤੋਂ ਨਿਰਾਸ਼ ਅਤੇ ਮਾਯੂਸ ਹੋਣ ਵਾਲੇ ਇੱਕ ਵਾਰ ਫੋਨ ਜ਼ਰੂਰ ਕਰੋ ਜਿਵੇਂ ਚਾਹੋਗੇ ਉਵੇਂ ਹੋਏਗਾ ਇਟਸ ਮਾਈ ਪ੍ਰੋਮਿਸ ਇਮੀਡੀਏਟਲੀ ਰਿਜ਼ਲਟ ਓਪਨ ਚੈਲੰਜ ਇਲਮਾ ਦੇ ਮਾਹਿਰ ਏ ਟੂ ਜ਼ੈਡ ਸਮੱਸਿਆਵਾਂ ਦਾ ਫੋਨ ਤੇ ਘਰ ਬੈਠੇ ਕਰਵਾਓ ਹੱਲ ਵਸ਼ੀਕਰਨ ਅਤੇ ਮੁਠਕਰਨੀ ਲਵ ਮੈਰਿਜ ਸੌਤਨ ਅਤੇ ਦੁਸ਼ਮਣ ਤੋਂ ਛੁਟਕਾਰਾ ਪੱਕਾ ਕੰਮ ਪੱਕਾ ਹੱਲ 101% ਗਰੰਟੀ ਅਸ਼ਟਾਮ ਪੇਪਰ ਸਮੇਤ ਸਭ ਤੋਂ ਪਹਿਲਾਂ ਕੰਮ ਕਰਨ ਦਾ ਵਾਅਦਾ ਨੌਕਰੀ ਪ੍ਰਮੋਸ਼ਨ ਕਾਰੋਬਾਰ 'ਚ ਪਰੇਸ਼ਾਨੀ ਘਰ 'ਚ ਝਗੜਾ ਕੋਰਟ ਕੇਸ ਤਲਾਕ ਪ੍ਰਾਪਰਟੀ ਝਗੜਾ ਪਤੀ ਪਤਨੀ ਚਨਪਨ ਜਾਂ ਦੁਟੋਨਾ ਮਨਮੋਹਣੀ ਵਸ਼ੀਕਰਨ ਕਰਵਾਓ ਜਾਂ ਤੁੜਵਾਓ ਰੁੱਸੇ ਨੂੰ ਮਨਾਉਣਾ ਹੁਣੇ ਕਾਲ ਕਰੋ ਬਾਬਾ ਸਲੀਮ ਖਾਨ 98 199 37 467